तालिबान के कब्जे तो बाद अफगानिस्तान दे विच दहशत वर्गा माहौल बनिया होया है। अजे दे विच वक वक देशां तों अफगानिस्तान दे विच काम करन गए व्यक्तियां नूं संबंधित देश दीआं सरकारां वापस लिआउण दे विच कोई कसर भी नहीं छड्ड रहीआं। इसे तहत होशियारपुर दे कस्बा हरियाणा अधीन आउंदे पिंड शाबुद्दीन दा रहण वाला नौजवान कुलदीप सिंह जो कि अफगानिस्तान दे काबुल दे विच स्थित US एम्बेसी दे विच प्लंबर दा काम करदा सी हाल ही दे विच अफगानिस्तान तों वापस अपने पिंड परतिआ। इस दौरान नौजवान कुलदीप सिंह ने हड़बीती सुनाई है कि किंज कड़ी मुशक्कत तो बाद इत्थे पहुंचे ने। जिस वेले ओ अफगानिस्तान तो भारत दे लई रवाना होए तो उस वेले अफगानिस्तान दा की हाल सी अते उन्हां दे आण तो महज एक या दो दिन बाद अफगानिस्तान दे विच की कुछ होया ओ सारी घटना उन्होंने बयान की है। अते जेड़ी अफगानिस्तान दी वायरल वीडियो तुसी वेखी होनी है एयरपोर्ट दे उत्ते किंज हाहाकार मची हुई सी। नौजवान कुलदीप सिंह भी उथे ही काम करता सी महज कुछ घंटे पहला ही अपने फ्लैट विच भारत आया सी। मैं ते भाजी यस्टरडे नाइट आपां आ गए सी दिल्ली सुबह 5 बजे ते आपां आ गए उत्थों 5 बजे ते बाय से आपां 15 तारीख रात नूं उत्थों सानूं आर्मी ने वैक्यूएट कर लिया सीगा US आर्मी ने। फिर आपां दोहा कतर गए ते उन्हें सानूं उत्थे दोहा कतर रख के ते फिर सानूं इत्थे नूं घल दित्ता सी टिकटां करके। देखो भाजी जिथे आप साडा तो तकरीबन सही सगा जो बाकी बहरलिया न्यूजा सूँ मिलदियाँ सगिया तो बहुत हालात माड़े से बहर क्योंकि साढ़े कुछ दोस्त आते बहरों अंदर काम कर साडे कैंप च तो वह दसते हैं तो जिदा पार्क के दुनिया सारी काबुल उन्होंने यानी मेन सिटी पै जाती है ना डिफेंस एरिया जिदा पै जाता तो उत्थे लोग सारे दूजिया स्टेटा के उधर नूं ही आउंदे सीगे सारे तो उत्थे पार्कां च रहिंदे बच्चे बेचारे सारा इदां ही दसदे सीगे वी बहुत औखा बाहर काम तो बहुत औखा होण दिया सी दुनिया नूं उत्थे। बाकी साढ़े जिहड़े आपां कैंप च सीगे सानूं US आर्मी की पूरी सपोर्ट सीगी सानूं कोई इदां दा नहीं होण दित्ता कोई भी प्रॉब्लम। बहर बहुत औखा काम आ भी बहर कोई नहीं किसी नूं पुछदा जिदा भी डर आ लोगों नूं बहुत ज़्यादा तो इन्हों का तो बाकी चलो जो हम अपनी आर्मी ने अमेरिकन आर्मी ने डिकलेयर कर दिता सगा भी असं इतों चलो वैकुएट करने हैं सारे बंदे दे जाना छड़ के तो बाद चलो हम उस तो बाद फिर उन्होंने गौरमेंट का सामना काम से ना उत्थे दा सिचुएशन जो भी सी तो वो नहीं चलो उत्थे नहीं उन्हों तो होया बाकी फिर तालिबान तो तुम्हें पता उत्थे आ गया उन्हें कर लिया सारा कुछ ही कब्जा बाकी उन्होंने आर्मी ने कोई रोक ठोक नहीं की भी चलो आप हैंडल करिए भी अपनी जनता को बचाइए सारे तो आप ही ਇੱਦਾਂ ਹੀ ਉਹਨਾਂ ਦਾ ਜੋ ਵੀ ਸੀ ਰਾਸ਼ਟਰਪਤੀ ਨਿਕਲਣ ਨੂੰ ਕਰਦੇ। ਹਾਂਜੀ ਸਾਨੂੰ ਇੰਨੀ ਤੰਗੀ ਹੋਈ ਐਵੇਂ ਕਹਿ ਦਈਏ ਜੀ ਉੱਥੇ ਨਹੀਂ ਹੋਈ ਸਾਨੂੰ ਉਹਨਾਂ ਦੀ ਆਰਮੀ ਨਾਲ ਬਹੁਤ ਸਪੋਰਟ ਕੀਤੀ ਸਭ ਤੋਂ ਬਹੁਤ ਵਧੀਆ ਸਾਡੇ ਨਾਲ ਆਪਣਾ ਉਹਨਾਂ ਦੇ ਆਪਣੇ US ਆਰਮੀ ਦੇ ਏਅਰਕ੍ਰਾਫਟ ਸਾਨੂੰ ਏਅਰਫੋਰਸ ਸਾਨੂੰ ਲੈ ਕੇ ਦੋਹਾ ਗਈ ਉੱਥੇ ਸਾਨੂੰ ਐਨ ਵਧੀਆ ਤਰੀਕੇ ਨਾਲ ਉਹਨੇ ਰੱਖਿਆ ਘਰ ਤੱਕ ਟਿਕਟਾਂ ਦਿੱਤੀਆਂ ਬਾਕੀ ਸਾਨੂੰ ਇੱਥੇ ਦਿੱਲੀ ਆ ਕੇ ਨਹੀਂ ਬੜੇ ਤੰਗ ਕੀਤਾ ਸਾਨੂੰ ਜਿਉਂ ਅਸੀਂ ਸਵੇਰ ਦੇ 5 ਵਜੇ ਆਪਾਂ ਉਤਰੇ ਦਿੱਲੀ ਅਤੇ ਸਾਨੂੰ ਸ਼ਾਮੀ 2:30 ਵਜੇ ਤੋਂ ਬਾਹਰ ਕੱਢਿਆ ਨਹੀਂ ਸਾਨੂੰ ਯਾਨੀ ਕਦੀ ਟੀਕੇ ਲਓ ਕਦੀ ਟੈਸਟ ਚਲੋ ਕਰੋਨਾ ਟੈਸਟ ਤਾਂ ਅਸੀਂ ਮੰਨਦੇ ਹਾਂ ਕੋਵਿਡ ਚਲੋ ਕਰੋਨਾ ਦੇ ਟਾਈਮ ਨਾਲ ਸਾਨੂੰ ਟੈਸਟ ਕਰਾਉਣਾ ਪੈਣਾ ਚਲੋ ਉਹ ਹੋ ਜਾਂਦਾ ਨੋਰਮਲ ਗੱਲ ਆ ਉਹ ਤਾਂ ਚਲੋ ਕਰਾਉਣਾ ਵੀ ਪੈਂਦਾ ਅਤੇ ਬਾਕੀ ਸਾਨੂੰ ਭਾਅ ਜੀ ਇਹ ਨਹੀਂ ਇੱਥੇ ਆ ਕੇ ਕਦੀ ਸਾਡੇ ਇੱਕ ਟੀਕਾ ਲਾਇਆ ਨਹੀਂ ਕਹਿੰਦੇ ਪਹਿਲਾਂ ਕੋਈ ਉੱਥੇ ਪੁਲਿਸ ਵਾਲੇ ਸੀਗੇ ਕੋਈ ਕਹੀ ਜਾਵੇ ਕੋਵਿਡ ਸ਼ੀਲਡ ਦਾ ਅਤੇ ਕੋਈ ਕਹੀ ਜਾਵੇ ਨਹੀਂ ਜੀ ਇਹ ਪੋਲੀਓ ਦੇ ਆ ਅਤੇ ਅਸੀਂ ਕਿਹਾ ਤੁਹਾਨੂੰ ਚਲੋ ਠੀਕ ਆ ਲਾਓ ਕੋਈ ਗੱਲ ਨਹੀਂ ਬਾਕੀ ਸਾਡੀ ਹੈਲਥ ਨੂੰ ਕੋਈ ਪ੍ਰੋਬਲਮ ਆਈ ਸਾਨੂੰ ਵੀ ਸਾਡੇ ਤੁਹਾਡੇ ਆਹ ਸ਼ਾਟ ਲਾਏ ਹੋ ਅਸੀਂ ਠੀਕ ਹੈ ਜੀ ਆਹ ਸ਼ਾਟ ਲਾਇਆ ਵੀ ਕੱਲ੍ਹ ਨੂੰ ਮੰਨ ਲਓ ਅਸੀਂ ਮਹੀਨੇ ਬਾਅਦ ਜਾਂ 2 ਮਹੀਨੇ ਕਿਤੇ ਹੋਰ ਕੰਟਰੀ 'ਚ ਜਾਂਦੇ ਹਾਂ ਅਸੀਂ ਫਿਰ 6 ਮਹੀਨੇ ਬਾਅਦ ਮੁੜ ਕੇ ਆਵਾਂਗੇ ਅਤੇ ਸਾਡੇ ਫਿਰ ਇੱਦਾਂ ਹੀ ਯਾਨੀ ਇੰਜੈਕਸ਼ਨ ਲਾਉਣਗੇ ਵਿਦਾਊਟ ਰੀਜ਼ਨ ਜਾਂ ਤਾਂ ਸਾਨੂੰ ਅਕਸਰ ਚਲੋ ਮੰਨ ਲਓ ਸਾਲ ਦੀ ਵੈਲਿਡਿਟੀ ਹੋਊਗੀ ਹੈ ਨਾ ਉਹ ਇੰਜੈਕਸ਼ਨ ਦੀ ਅਤੇ ਜਾਂ ਤਾਂ ਸਾਨੂੰ ਰਿਟਰਨ ਦੇ ਵਿੱਚ ਦੇ ਦਿਓ ਜਾਂ ਸਾਡੇ ਕਾਰਡ ਮੈਡੀਕਲ ਇਸ਼ੂ ਦੇ ਕਾਰਡ ਪਏ ਹੋਆ ਸਾਡੇ ਉੱਤੇ ਲਿਖ ਕੇ ਦੇ ਦਿਓ ਵੀ ਹਾਂ ਵੀ ਆਹ ਬੰਦੇ ਦੇ ਇੰਜੈਕਸ਼ਨ ਲੱਗਿਆ ਪਿਆ ਆ ਅਤੇ ਸਾਨੂੰ ਸਾਡੇ ਕੋਲ ਰਿਕਾਰਡ ਰਹੂਗਾ ਹੁਣ ਮੰਨ ਲਓ ਅਸੀਂ ਫਿਰ 6 ਮਹੀਨੇ ਬਾਅਦ ਜਾ ਕੇ ਕਿਤੇ ਆਵਾਂਗੇ ਦੂਜੀ ਕੰਟਰੀ ਦੇ ਵਿੱਚ ਅਤੇ ਸਾਡੇ ਕੋਲ ਕੋਈ ਰਿਕਾਰਡ ਹੈ ਨਹੀਂ ਸਾਨੂੰ ਫਿਰ ਫੋਰਸ ਕਰਨਗੇ ਵੀ ਚਲੋ ਤੁਸੀਂ ਇੰਜੈਕਸ਼ਨ ਲਗਾਓ ਸਾਡੇ ਆਲਰੇਡੀ COVID-19 ਦੇ ਸਾਡੇ ਭਾਅ ਜੀ ਆਲਰੇਡੀ ਇੰਜੈਕਸ਼ਨ ਵੀ ਲੱਗੇ ਹਾਂ ਸਾਨੂੰ ਇੱਕ ਦਿਨ ਪਹਿਲਾਂ ਰਾਤ ਨੂੰ ਅਸੀਂ ਉੱਥੋਂ ਨਿਕਲੇ ਹਾਂ ਉਹ ਤੋਂ ਦੂਜੇ ਦਿਨ ਇਹ ਵੀਡੀਓ ਸਾਰੀਆਂ ਵਾਇਰਲ ਹੋਣ ਲੱਗੀਆਂ ਆਪਾਂ ਵੀ ਉਸੇ ਏਅਰਪੋਰਟ ਤੋਂ ਆਏ ਹਾਂ ਸੇਮ ਏਅਰਪੋਰਟ ਆ ਸੇਮ ਹੀ ਪਲੇਨ ਆ ਜਿਹਦੇ ਵਿੱਚ ਉਹ 2-3 ਬੰਦੇ ਵੀ ਆਪਣੇ ਡਿੱਗੇ ਆ ਉੱਧਰ ਲੇ ਅਤੇ ਉਹੋ ਹੀ ਪਲੇਨਾਂ ਦੇ ਵਿੱਚ ਅਸੀਂ ਉੱਥੇ ਤੱਕ ਆਰਮੀ ਨੇ ਸਾਨੂੰ ਰੈਸਕਿਊ ਕੀਤਾ ਵੈਕੂਏਟ ਕੀਤਾ ਅਤੇ ਦੂਜੀ ਉਹ ਤੋਂ ਬਾਅਦ ਦੂਏ ਦਿਨ ਇਹ ਕੰਮ ਹੋਇਆ ਉੱਥੇ ਏਅਰਪੋਰਟ 'ਤੇ ਹਫੜਾ ਤਫੜੀ ਸਾਰੀ ਬਾਕੀ ਸਾਨੂੰ ਜ਼ਿਕਰਯੋਗ ਹੈ ਕਿ ਜਦੋਂ ਤੋਂ ਤਾਲਿਬਾਨ ਨੇ ਅਫਗਾਨਿਸਤਾਨ ਦੇ ਵਿੱਚ ਕਬਜ਼ਾ ਕੀਤਾ ਹੈ ਉਦੋਂ ਤੋਂ ਲੈ ਕੇ ਬਹੁਤ ਸਾਰੇ ਲੋਕ ਨੇ ਜਿਹੜੇ ਦੇਸ਼ ਛੱਡ ਕੇ ਬਾਕੀ ਦੇਸ਼ਾਂ ਵੱਲ ਚਲੇ ਗਏ ਨੇ ਅਤੇ ਉਹ ਲੋਕ ਜਿਹੜੇ ਕਿ ਬਾਕੀ ਦੇਸ਼ਾਂ ਤੋਂ ਅਫਗਾਨਿਸਤਾਨ ਗਏ ਹੋਏ ਸਨ ਉਹ ਵੀ ਵਾਪਸ ਆਪਣੇ ਦੇਸ਼ਾਂ ਨੂੰ ਪਰਤ ਗਏ ਨੇ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ ਸਕਾਈ ਨਿਊਜ਼ ਪੰਜਾਬ। ਜੇ ਤੁਸੀਂ ਐਕਸਪ੍ਰੈਸ ਐਂਟਰੀ ਦੇ ਵਿੱਚ ਜਾਂ PNP ਦੇ ਥਰੂ ਜਾਂ LMIA ਦੇ ਥਰੂ ਜਾਂ ਜੋਬ ਆਫਰ ਦੇ ਥਰੂ ਜਾ ਕੇ ਪੱਕੇ ਤੌਰ ਤੇ ਸੈਟਲ ਹੋਣਾ ਚਾਹੁੰਦੇ ਹੋ ਜਾਂ ਤੁਸੀਂ ਸਟੂਡੈਂਟ ਵੀਜ਼ਾ ਤੇ ਕੈਨੇਡਾ ਜਾਂ ਆਸਟ੍ਰੇਲੀਆ ਸਕਾਲਰਸ਼ਿਪ ਦੇ ਨਾਲ ਘੱਟ ਫੀਸ ਤੇ ਤੁਹਾਡੇ ਐਜੂਕੇਸ਼ਨ 'ਚ ਗੈਪ ਹੈ ਤੇ ਤੁਸੀਂ ਪੜ੍ਹ ਕੇ ਜੇ ਸੈਟਲ ਹੋਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤੁਸੀਂ ਹੇਠ ਲਿਖੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ। ਖਬਰ ਦੀ ਤਾਜ਼ਾ ਅਪਡੇਟ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ, Facebook ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰੋ।